ਸਨੋਰਿੰਗ ਦਾ ਮਤਲਬ ਰਾਤ ਨੂੰ ਸਾਹ ਠੀਕ ਨਹੀਂ ਚੱਲ ਰਹੀ, ਇਗਨੋਰ ਕਰਨਾ ਗਲਤੀ ਹੋਏਗੀ। ਰਾਤ ਨੂੰ ਮੂੰਹ ਖੁੱਲਾ, ਗਲਾ ਡਰਾਈ ਤੇ ਲਾਊਡ ਆਵਾਜ਼, ਇਹ ਸਭ ਰੂਟੀਨ ਬਣ ਗਈ ਹੈ। ਲੌਂਗ ਟਰਮ 'ਚ ਇਹ ਨੀਂਦ ਦੀ ਕੁਆਲਿਟੀ ਨੂੰ ਡਾਊਨ ਕਰ ਦਿੰਦਾ ਹੈ ਤੇ ਬੀਪੀ ਅਤੇ ਹਾਰਟ ਇਸ਼ੂਜ਼ ਦਾ ਰਿਸਕ ਵੀ ਵੱਧ ਜਾਂਦਾ ਹੈ। ਇਹ ਸਿਗਨਲ ਹੈ ਕਿ ਕਫ ਦੋਸ਼ ਓਵਰ ਹੋ ਗਿਆ ਹੈ। ਕਿਸੇ ਵੀ ਤਰ੍ਹਾਂ ਦਾ ਪਿੱਲੋ ਜਾਂ ਨੋਜ਼ ਸਟ੍ਰਿਪਸ ਹੈਲਪ ਨਹੀਂ ਕਰੂੰਗੀਆਂ ਜਦੋਂ ਤੱਕ ਅੰਦਰਲੀ ਬਲੌਕੇਜ ਦੂਰ ਨਹੀਂ ਹੁੰਦੀ। ਕਰਨਾ ਕੀ ਹੈ, ਸਿਰਫ ਡਿਨਰ 'ਚ ਕਰਡ, ਪਨੀਰ ਤੇ ਫਰਾਈਡ ਚੀਜ਼ਾਂ ਇਹਨਾਂ ਨੂੰ ਅਵੋਇਡ ਕਰਨਾ ਹੈ ਤੇ ਸੌਣੇ ਤੋਂ ਪਹਿਲਾਂ ਹਲਕਾ ਜਿਹਾ ਪ੍ਰਾਣਾਯਾਮ ਕਰਨਾ ਜ਼ਰੂਰੀ ਹੈ। ਰਾਤ ਦੀ ਆਵਾਜ਼ ਸਟਾਪ ਕਰਨੀ ਹੈ ਤਾਂ ਕਫ ਦੀ ਸਫਾਈ ਅੱਜ ਤੋਂ ਹੀ ਸ਼ੁਰੂ ਕਰੋ।